ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਬੰਗਾ ਪਿੰਡ ਵਿੱਚ ਅਪ੍ਰੈਲ ਮਹੀਨੇ ਵਿੱਚ ਦਲਿਤ ਪਰਿਵਾਰ ਤੇ ਹੋਏ ਹਮਲੇ ਦੇ ਮਾਮਲੇ ਵਿੱਚ ਐਸਸੀ ਐਸਟੀ ਕਮਿਸ਼ਨ ਵੱਲੋਂ 23 ਮਈ ਨੂੰ ਸੁਣਵਾਈ ਕਰਨ ਦਾ ਫੈਸਲਾ ਕੀਤਾ ਗਿਆ ਹੈ। ਉਧਰ ਮਾਮਲੇ ਤੇ ਰਾਜਨੀਤੀ ਵੀ ਗਰਮਾ ਗਈ ਹੈ। ਚੰਡੀਗੜ੍ਹ ਵਿੱਚ ਬੀਜੇਪੀ ਦੇ ਨੇਤਾ ਵਿਨੀਤ ਜੋਸ਼ੀ ਨੇ ਪੰਜਾਬ ਸਰਕਾਰ ਖਿਲਾਫ ਮੋਰਚਾ ਖੋਲ ਦਿੱਤਾ ਹੈ। ਜੋਸ਼ੀ ਨੇ ਚੰਡੀਗੜ੍ਹ ਵਿੱਚ ਐਸਸੀ ਐਸਟੀ ਕਮਿਸ਼ਨ ਨੂੰ ਇੱਕ ਮੰਗ ਪੱਤਰ ਦਿੱਤਾ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਮਲੇ ਤੇ ਢਿੱਲੀ ਪੁਲਸੀਆ ਕਾਰਵਾਈ ਮੰਦਭਾਗੀ ਹੈ। ਉਹਨੇ ਵੀ ਕਿਹਾ ਕਿ ਮਾਮਲੇ ਵਿੱਚ ਮੁਲਜ਼ਮਾਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਵੱਡਾ ਧੱਕਾ ਹੈ ਔਰ ਦਲਿਤਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਹੈ ਔਰ ਕਾਂਗਰਸ ਸਰਕਾਰ ਚੁੱਪ ਬੈਠੀ ਹੈ। ਇਲਾਕੇ ਦੇ ਜਿਹੜੇ SHO DSP SSP ਇਹ ਵੀ ਮੂਕ ਦਰਸ਼ਕ ਬਣ ਕੇ ਬੈਠੇ ਨੇ। ਅਸੀਂ ਇਹ ਚੱਲਣ ਨਹੀਂ ਦਾਂਗੇ। ਅੱਜ SC ਕਮਿਸ਼ਨ ਕੋਲ ਦਰਖਾਸਤ ਲਾਈ ਹੈ ਔਰ SC ਕਮਿਸ਼ਨ ਸਾਨੂੰ ਦੱਸਿਆ ਕਿ ਮੰਗਲਵਾਰ ਨੂੰ ਉਹ ਜਿਹੜਾ ਹੈਗਾ ADGP ਔਰ SSP ਨੂੰ ਸੰਮਨ ਕਰ ਰਹੇ ਨੇ। ਹਮੇ ਇਹ ਰਿਪੋਰਟ ਕੀਤਾ ਗਿਆ ਹੈ ਕਿ ਇਹ ਪਬਲਿਕ ਵਿਊ ਮੇਂ ਹਿਊਮਿਲੇਸ਼ਨ ਕਾ ਮਾਮਲਾ ਵੀ ਹੈ ਕਿਉਂਕਿ ਫੇਸਬੁੱਕ ਔਰ ਵਟਸਐਪ ਪਰ ਕਲੀਅਰ ਕੁਝ ਜਾਤੀਸੂਚਕ ਸ਼ਬਦ ਕਹਿ ਕਰ ਉਨਕੋ ਹਿਊਮਿਲੇਟ ਕੀਤਾ ਗਿਆ ਹੈ। ਉਸਕੇ ਉੱਪਰ ਹਮਨੇ ਐਕਸ਼ਨ ਲੇ ਲੀ ਹੈ ਔਰ ਮੰਗਲਵਾਰ ਕੀ 11 ਵਜੇ ਕੀ ਇਨਕੁਆਇਰੀ ਕੀ ਡੇਟ ਡਾਲ।